परमात्मा साड़ी समझ तो बाहर है, उदे चमत्कार भी साड़ी समझ तो बाहर ने। महाराज इस संसार ते बड़े कौतक वरताउंदे ने। परमात्मा दीयां खेडां नूं कोई विरला विरला ही समझ सकता है, जिन्हों सारी दुनिया दे साइंटिस्ट विज्ञानी ते वड्डे वड्डे डॉक्टर जवाब दे दिंदे है, उहदा इलाज सतगुरु करदे है, उहदा इलाज आप रब करदा है। जिन्ना मर्जी विज्ञानी खोज कर लैण, पढ़ाइयां पढ़ लैण, पर परमात्मा नूं नहीं पा सकते। ना ही परमात्मा दा अंत, ना ही परमात्मा दी बनाई हुई कुदरत दा अंत पा सकते हैं। अज एक इहो जी अनोखी घटना बारे आपां विचार करनी है कि किवें कोई गरीब तो अमीर हो जाता है, कोई अमीर तो गरीब हो जाता है, किवें किसी की हसदी वसदी जिंदगी उजड़ जाती है, रोने धोने च बदल जाती है, किवें किस दी रोंदी हुई जिंदगी कलेशां वाली जिंदगी हासियां च बदल जाती है। इस तरह का ही कुछ मलकीत सिंह नाल होया। मलकीत सिंह का कारोबार बहुत तकड़ा सी, बहुत तकड़ा जा रहा सी, कारोबार दे विच चंगा पैसा जोड़ रहा सी, बहुत वधिया कमाई कर रहा सी, बहुत वधिया वुहान शहर दे विच वो अपनी नौकरी कर रहा सी। पर पता नहीं अचानक की ऐसा जिंदगी विच वापरिया, सारे कारोबार दे विच ब्रेक लग गई, काम रुक गया सारा। मलकीत सिंह ने अपनी जिंदगी का एक बहुत वड्डा सच बयान किया, वो की दसदा है, आओ शुरू करन तो पहला बेनती है, धन गुरु रामदास चैनल नूं सबसक्राइब कर लो, लाइक कमेंट करके अपना प्यार ते आशीर्वाद जरूर दिओ, इस वीडियो नूं वट्सअप ग्रुपां विच शेयर कर दिओ ताकि यह ज्ञान होरां तक भी पहुँच सके। मलकीत सिंह दसदा है भी वह वुहान शहर के 12 साल हो गए सी उन्हूं काम करदिया नूं, एज ए फॉरमैन कंस्ट्रक्शन कंपनी सी, बड़ा ईमानदारी नाल ते सोहना काम कर रहा सी, उत्थे ड्यूटी बड़ी सोहनी निभा रहा सी, बहुत पुराने समय तो सी ते कंपनी भी उहदा सत्कार करती सी। हुण मलकीत सिंह नूं 12 साल हो गए इक्को कंपनी विच काम करदिया नूं, ते कंपनी ने खुश हो के इक उहनूं आलीशान मकान वधिया सोहना रहण वास्ते, एक गड्डी काम ते आउण जाण वास्ते, ते एक फैमिली वास्ते घर जाण वास्ते अलग सोहनी गड्डी दित्ती, ते तनखा वह भी बहुत चंगी दिंदे सी, तनखा चंगी सी, गुजारा बहुत सोहना चल रहा सी, पैसे भी थोड़े बहुते घरे भेज रहे सी, परिवार पंजाब विच सी। वह मलकीत सिंह दसदा भी मैं छुट्टी लेके पंजाब गया होया सी, मैं कहिंदा पंजाब आया, घरे आया, बच्चों नाल मिलिया, हसया खेडिया, बड़ी खुशी सी मैनू। मैं कहिंदा जदों रात नूं सुत्ता ना, काफ़ी दिन लंघ गए, काफ़ी दिनों बाद जदों मैं रात नूं सुत्ता, तो रात नूं मेरी बांह दे विच बहुत ज़्यादा दर्द होया, बड़ा दर्द उठा मेरी बांह दे विच। कहिंदा भी मैं डॉक्टर कोल गया इलाज कराउण वास्ते, बांह दे विच बहुत ज़्यादा दर्द हो रहा सी, डॉक्टर ने मेरी बांह नूं देखिया, खून दे सैंपल ले, टैसट होए, रिपोर्टां आईयां, डॉक्टर ने मैनू दस्या कि तुहाडी बांह दे विच जहर फैल चुके है, जहर। मैं ये गल सुन के बड़ा हैरान होया भी ना तो कोई मैनू किसी जहरीले जानवर ने कट्टे है, ना कोई सट वजी है, तो बांह दे विच फिर जहर किवें फैल गया। मेरी बांह दे विच कहिंदा बहुत दर्द हो रहा सी, ते जहर थोड़ा थोड़ा वधदा जांदा सी, फैलदा जांदा सी बांह दे विच। मेरी बांह दे विच ओह कहिंदा भी बिल्कुल जान नहीं रही, मेरी बांह मर चुकी सी, मुरदा दी तरह हो सी, मेरे शरीर नालों अलग लगती सी, मैनू लमकण लग गई सी, कोई काम नहीं सी करदा मेरा हाथ, सारी बांह मुरदा हो चुकी सी, बिल्कुल ऐ लगता सी जुदा हो गई सी, बिल्कुल बांह काम नहीं सी कर रही। डॉक्टरां ने बहुत कोशिश की, बड़े इलाज किए, पर आखिरकार डॉक्टरां ने भी हाथ खड़े करते कि इस बांह का कोई इलाज नहीं हो सकता। डॉक्टर कहिंदे भी तुहाडी बांह कट्टनी पवेगी हुण शरीर दे नालों, जे ना कट्टी तो यह जहर तुहाडे सारे शरीर विच फैल सकदा है, तुहाडी मौत भी हो सकती है, तो होर इहदा कोई इलाज नहीं, आखिरी इलाज इस बांह नूं तुहाडे शरीर नालों अलग किया जाए। वह कहिंदा भी जदों मैं यह गल सुनी तो मैं बहुत हैरान होया भी 2-4 दिन च इहो जिहा की हो गया भी हुण मेरी बांह कट्टनी पवेगी, अचानक की वापर गया मेरे नाल।
ਕਹਿੰਦਾ ਮੈਂ ਘਰ ਆਇਆ ਪਰਿਵਾਰ ਨਾਲ ਵਿਚਾਰ ਕੀਤੀ ਪਰਿਵਾਰ ਨੂੰ ਦੱਸਿਆ ਵੀ ਡਾਕਟਰ ਕਹਿੰਦੀ ਵੀ ਤੇਰੀ ਬਾਂਹ ਵੱਢਣੀ ਪੈਣੀ ਆ ਹੁਣ ਮਲਕੀਤ ਸਿੰਘ ਕਹਿੰਦਾ ਵੀ ਮੇਰੀਆਂ ਇਹ ਗੱਲਾਂ ਸੁਣ ਕੇ ਮੇਰਾ ਪਰਿਵਾਰ ਸਾਰਾ ਹੀ ਬੜਾ ਦੁਖੀ ਹੋਇਆ ਅਤੇ ਬੜਾ ਘਬਰਾ ਗਏ ਵਿਚਾਰੇ ਹੈਰਾਨ ਹੋਏ ਮੈਂ ਵੀ ਛੇਤੀ ਰਾਇ ਕਰਕੇ ਦੱਸੋ ਵੀ ਆਪਾਂ ਕਿਵੇਂ ਕਰੀਏ ਵੀ ਜੇ ਬਾਂਹ ਕਟਵਾ ਦਾਂਗੇ ਤਾਂ ਫਿਰ ਨੌਕਰੀ ਚਲੀ ਜਾਣੀ ਹੈ ਕੰਮ ਧੰਦਾ ਬੰਦ ਹੋਜੂ ਨੌਕਰੀ ਹੱਥੋਂ ਨਿਕਲ ਜਾਵੇਗੀ ਕਿੱਥੋਂ ਆਪਾਂ ਖਰਚਾ ਕਰਾਂਗੇ ਕਿੱਥੋਂ ਆਪਣੀ ਜ਼ਿੰਦਗੀ ਦਾ ਬਸਰ ਕਰਾਂਗੇ ਹੁਣ ਮੇਰੇ ਪਰਿਵਾਰ ਨੇ ਕਹਿੰਦਾ ਬਹੁਤ ਸੋਚਿਆ ਸੋਚਣ ਤੋਂ ਬਾਅਦ ਮੈਨੂੰ ਸਾਰੇ ਪਰਿਵਾਰ ਨੇ ਹੀ ਕਿਹਾ ਵੀ ਤੇਰੀ ਜ਼ਿੰਦਗੀ ਨਾਲੋਂ ਬਾਂਹ ਜ਼ਰੂਰੀ ਨਹੀਂ ਤੇਰੀ ਜ਼ਿੰਦਗੀ ਜ਼ਰੂਰੀ ਆ ਕੋਈ ਗੱਲ ਨਹੀਂ ਨੌਕਰੀ ਕੰਮ ਧੰਦਾ ਛੋਟਾ ਮੋਟਾ ਆਪਾਂ ਢੂੰਡ ਲਵਾਂਗੇ ਤੁਸੀਂ ਬਾਂਹ ਆਪਣੀ ਕਟਵਾ ਦਿਓ ਇਹਦੇ ਵਿੱਚ ਜ਼ਿਆਦਾ ਖਤਰਾ ਹੈ ਜੇ ਆਪਾਂ ਬਾਂਹ ਨਾ ਕਟਵਾਈਏ ਪਰਿਵਾਰ ਨੇ ਮੈਨੂੰ ਹੌਸਲਾ ਦਿੱਤਾ ਪਰਿਵਾਰ ਨੇ ਕਿਹਾ ਵੀ ਤੂੰ ਬਾਂਹ ਕਟਵਾ ਦੇ ਕੋਈ ਗੱਲ ਨਹੀਂ ਉਹ ਕਹਿੰਦਾ ਵੀ ਮੈਂ ਓਪਰੇਸ਼ਨ ਕਰਾਉਣ ਤੋਂ ਪਹਿਲਾਂ ਮੈਂ ਚਾਹੁੰਦਾ ਸੀ ਵੀ ਮੈਂ ਆਪਦੀ ਕੰਪਨੀ ਕੋਲ ਜਾਵਾਂ ਮੈਂ ਆਪਣੀ ਕੰਪਨੀ ਵਾਲਿਆਂ ਨੂੰ ਮਿਲਣਾ ਚਾਹੁੰਦਾ ਸੀ ਕਿਉਂਕਿ ਮੇਰਾ ਹਜੇ ਹਿਸਾਬ ਕਿਤਾਬ ਹੋਣਾ ਬਾਕੀ ਸੀ ਅਤੇ ਕਿਉਂ ਨਾ ਮੈਂ ਆਪਦਾ ਹਿਸਾਬ ਕਿਤਾਬ ਕਰਿਆ ਵਾਂ ਲੈਣਾ ਦੇਣਾ ਮੈਂ ਮੁਕਾਇਆ ਵਾਂ ਅਤੇ ਕੰਪਨੀ ਨੂੰ ਦੱਸਿਆ ਵਾਂ ਵੀ ਮੈਨੂੰ ਆਹ ਪ੍ਰੋਬਲਮ ਹੋ ਗਈ ਮੈਂ ਆਪਣੀ ਕੰਪਨੀ ਕੋਲ ਪਹੁੰਚ ਗਿਆ ਮੈਂ ਆਪਣੇ ਕੰਪਨੀ ਦੇ ਅਧਿਕਾਰੀਆਂ ਨੂੰ ਆਪਦਾ ਦੁੱਖ ਦੱਸਿਆ ਵੀ ਮੈਨੂੰ ਆਹ ਬਿਮਾਰੀ ਹੋ ਗਈ ਮੈਂ ਹਿਸਾਬ ਕਿਤਾਬ ਕਰਨ ਆਇਆ ਉਹ ਕਹਿੰਦੇ ਹਿਸਾਬ ਕਿਤਾਬ ਤਾਂ ਕਰ ਲਿਆ ਪਰ ਜਿਹੜੇ ਹਿਸਾਬ ਕਿਤਾਬ 'ਤੇ ਜਿਹੜੇ ਮਾਲਕ ਨੇ ਸਾਈਨ ਕਰਨੇ ਉਹ ਮਾਲਕ ਤਾਂ ਬਾਹਰ ਗਿਆ ਹੋਇਆ ਅਤੇ ਕਾਫੀ ਦਿਨਾਂ ਤੱਕ ਆਊਗਾ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਚਲੋ ਮੈਂ ਆਖਿਆ ਵੀ ਉਡੀਕ ਲੈਂਦੇ ਹਾਂ ਮੈਂ ਮਾਲਕ ਨੂੰ ਉਡੀਕਦਾ ਰਿਹਾ ਉਹਨਾਂ ਨੇ ਮੈਨੂੰ ਚੰਗਾ ਮਕਾਨ ਦਿੱਤਾ ਰੋਟੀ ਪਾਣੀ ਖਾਣ ਨੂੰ ਵੀ ਮੇਰਾ ਉੱਥੇ ਕਮਰੇ ਵਿੱਚ ਹੀ ਆ ਜਾਂਦਾ ਸੀ ਸੋਹਣਾ ਕਮਰਾ ਸੀ ਮੈਂ ਸਾਰਾ ਦਿਨ ਕਮਰੇ 'ਚ ਘੁੰਮਦੇ ਰਹਿਣਾ ਚੱਕਰ ਕੱਟਦੇ ਰਹਿਣਾ ਸੋਚਦੇ ਰਹਿਣਾ ਨਾਲੇ ਮੈਂ ਆਪਦੀ ਬਾਂਹ ਵੱਲ ਦੇਖਦਾ ਰਹਿੰਦਾ ਵੀ ਇਹ ਮਰੀ ਹੋਈ ਬਾਂਹ ਕੱਟੀ ਜਾਵੇਗੀ ਹੁਣ ਕੀ ਹੋਵੇਗਾ ਮੇਰਾ ਮੈਨੂੰ ਕਿਹੜੀ ਨੌਕਰੀ ਮਿਲੇਗੀ ਮੈਨੂੰ ਜੋਬ ਮਿਲੇਗੀ ਜਾਂ ਨਹੀਂ ਮਿਲੇਗੀ ਨਾਲੇ ਮੈਂ ਆਪਣੀ ਬਾਂਹ ਵੱਲ ਦੇਖਦਾ ਰਹਾਂ ਜੋ ਕਿ ਮੇਰੇ ਸਰੀਰ ਨਾਲ ਹੁੰਦਿਆਂ ਹੋਇਆਂ ਵੀ ਮੇਰੇ ਸਰੀਰ ਨਾਲੋਂ ਅਲੱਗ ਸੀ ਮੁਰਦਾ ਹੋ ਚੁੱਕੀ ਸੀ ਕਹਿੰਦੇ ਇੱਕ ਦਿਨ ਮੇਰਾ ਪੁਰਾਣਾ ਦੋਸਤ ਗੁਰਸਿੱਖ ਦੋਸਤ ਹੁਣ ਜਦੋਂ ਮੇਰੇ ਹਾਲਾਤਾਂ ਬਾਰੇ ਪਤਾ ਲੱਗਿਆ ਅਤੇ ਉਹ ਮੇਰਾ ਪਤਾ ਲੈਣ ਵਾਸਤੇ ਮੈਨੂੰ ਮਿਲਣ ਆਇਆ ਉਹਨੇ ਮੇਰੀ ਹਾਲਤ ਵੇਖੀ ਅਤੇ ਪੁੱਛਿਆ ਵੀ ਕੀ ਕਾਰਨ ਬਣਿਆ ਕਹਿੰਦਾ ਵੀ ਮੈਂ ਉਹਨੂੰ ਕੋਈ ਜਵਾਬ ਨਹੀਂ ਦੇ ਸਕਿਆ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਪਰਮਾਤਮਾ ਜੋ ਵੀ ਕਰਦਾ ਹੈ ਉਹਦੇ ਵਿੱਚ ਕੋਈ ਨਾ ਕੋਈ ਜ਼ਰੂਰ ਭੇਦ ਹੁੰਦਾ ਹੈ ਰਾਜ ਹੁੰਦਾ ਹੈ ਗੁਰਸਿੱਖ ਭਰਾ ਕਹਿੰਦਾ ਵੀ ਮਲਕੀਤ ਸਿਆਂ ਮਨ ਛੋਟਾ ਨਾ ਕਰ ਵਾਹਿਗੁਰੂ ਕਿਰਪਾ ਕਰਨਗੇ ਤੇਰੇ 'ਤੇ ਮਲਕੀਤ ਸਿਆਂ ਹੋ ਸਕਦਾ ਪਰਮਾਤਮਾ ਨੇ ਤੈਨੂੰ ਇੱਥੇ ਜਾਣ ਬੁੱਝ ਕੇ ਭੇਜਿਆ ਹੋਵੇ ਦੁਬਾਰੇ ਕੋਈ ਅਧੂਰਾ ਕੰਮ ਰਹਿ ਗਿਆ ਹੋਣਾ ਬਾਕੀ ਕੀ ਪਤਾ ਤੈਨੂੰ ਤਾਂ ਹੀ ਭੇਜਿਆ ਹੋਵੇ ਵੀ ਮੈਂ ਸੁਣ ਕੇ ਹੈਰਾਨ ਹੋਇਆ ਵੀ ਇਹ ਜਾਂ ਕਿਹੜਾ ਅਧੂਰਾ ਕੰਮ ਹੋ ਗਿਆ ਜੋ ਮੈਂ ਕਰਨਾ ਜਾਂ ਅਧੂਰਾ ਰਹਿ ਗਿਆ ਜਾਂ ਮੈਂ ਕਿਹੜਾ ਕੰਮ ਅਧੂਰਾ ਛੱਡਤਾ ਉਹ ਕਹਿੰਦਾ ਵੀ ਮੈਂ ਉਹਨੂੰ ਪੁੱਛਿਆ ਵੀ ਇਹੋ ਜਿਹਾ ਕਿਹੜਾ ਕੰਮ ਹੈ ਵੀ ਜਿਹੜਾ ਮੈਂ ਆਪਦੀ ਇੱਕ ਬਾਂਹ ਨਾਲ ਪੂਰਾ ਕਰ ਸਕਦਾ ਉਹ ਕਹਿੰਦਾ ਵੀ ਉਹ ਕੰਮ ਅਜਿਹਾ ਹੈ ਵੀ ਜਿਹੜਾ ਸਿਰਫ ਤੂੰ ਹੀ ਕਰ ਸਕਦਾ ਹੋਰ ਨਹੀਂ ਕੋਈ ਕਰ ਸਕਦਾ ਉਹ ਕਹਿੰਦਾ ਵੀ ਦੋਸਤਾ ਗੱਲ ਸੁਣ ਲਾ ਵੀ ਜੇ ਤਾਂ ਮੇਰੇ ਕਰਨ ਵਾਲਾ ਕੰਮ ਹੋਇਆ ਤਾਂ ਮੈਂ ਜ਼ਰੂਰ ਕਰੂੰਗਾ ਕਹਿੰਦਾ ਇੰਨੀ ਗੱਲ ਸੁਣ ਕੇ ਮੇਰਾ ਗੁਰਸਿੱਖ ਦੋਸਤ ਮੁਸਕਰਾ ਪਿਆ ਕਹਿੰਦਾ ਆ ਜਾ ਫਿਰ ਗੱਡੀ 'ਚ ਬੈਠ ਮੇਰੇ ਨਾਲ ਉਹਨੇ ਮੈਨੂੰ ਆਪ 'ਚ ਆਪਣੀ ਗੱਡੀ 'ਚ ਨਾਲ ਬਿਠਾ ਲਿਆ ਉਹ ਕਹਿੰਦਾ ਵੀ ਮੇਰੇ ਦੋਸਤ ਨੇ ਹਾਈਵੇ ਤੋਂ ਗੱਡੀ ਉਤਾਰ ਕੇ ਅਤੇ ਇੱਕ ਕੱਚੇ ਰਾਹ 'ਤੇ ਲਾ ਲਈ ਗੱਡੀ ਅਤੇ ਉਸ ਤੋਂ ਬਾਅਦ ਕਹਿੰਦਾ ਉਹ ਬਰਾਨੀ ਜਿਹੀ ਥਾਂ 'ਚ ਲੈ ਗਿਆ ਗੱਡੀ ਜਿੱਥੇ ਇੱਕ ਕੈਬਨ ਬਣੀ ਹੋਈ ਸੀ ਇੱਕ ਬਹੁਤ ਵੱਡਾ ਮਕਾਨ ਬਿਲਡਿੰਗ ਬਣੀ ਹੋਈ ਸੀ ਅਤੇ ਉਹਦੇ ਵਿੱਚ ਕਾਫੀ ਕੈਬਨ ਬਣੇ ਹੋਏ ਸੀ ਮੈਨੂੰ ਦੇਖ ਕੇ ਇਹ ਲੱਗ ਰਿਹਾ ਸੀ ਵੀ ਇੱਥੇ ਕੋਈ ਕੰਪਨੀ ਹੁੰਦੀ ਸੀ ਵੀ ਪੁਰਾਣੀ ਇੱਥੇ ਕੰਪਨੀ ਸੀ ਇੱਥੇ ਕੰਮ ਚੱਲਦਾ ਸੀ ਸ਼ਾਇਦ ਉਹ ਉੱਜੜ ਗਏ ਇੱਥੋਂ ਉਹ ਮਲਕੀਤ ਸਿੰਘ ਕਹਿੰਦਾ ਵੀ ਮੇਰਾ ਜਿਹੜਾ ਗੁਰਸਿੱਖ ਦੋਸਤ ਸੀ ਉਹ ਕਹਿੰਦਾ ਹਾਂ ਇੱਥੇ ਕੰਪਨੀ ਸੀ ਇੱਥੇ ਕੰਮ ਚੱਲਦਾ ਸੀ ਜ਼ਿਆਦਾਤਰ ਇੱਥੇ ਆਪਣੇ ਸਰਦਾਰ ਸਿੱਖ ਸਰਦਾਰ ਕੰਮ ਕਰਦੇ ਸੀ ਇਸ ਕੰਪਨੀ ਦੇ ਵਿੱਚ ਅਤੇ ਉਹਨਾਂ ਗੁਰਸਿੱਖਾਂ ਨੇ ਰਲ ਮਿਲ ਕੇ ਇਸ ਅਸਥਾਨ 'ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕੀਤਾ ਹੋਇਆ ਸੀ ਉਹ ਕਹਿੰਦਾ ਵੀ ਇੱਕ ਛੋਟਾ ਜਿਹਾ ਗੁਰਦੁਆਰਾ ਬਣਾਇਆ ਹੋਇਆ ਸੀ
पर कंपनी भी बंद होगी ते गुरुद्वारा साहिब भी नाल ही बंद हो गया। वो कहिंदा भी मैं हुण जदों इत्थों दी लंघदा ना रोज ते इधर देख के मेरा मन बड़ा खराब हुंदा है भी आपां इन्ने जोगे भी नहीं भी अपने गुरु के निशाना नूं दुबारे सुरजित कर सकीए। गुरसिख कहिंदा भी मलकीत सिंह क्यों ना आपां दुबारे इत्थे सेवा शुरू करिए, दुबारे गुरुद्वारा साहिब स्थापित करिए ते छोटा जिहा निशान साहब लाइए अंदर आपां भी आउंदे जांदियां नूं पता लग सके इत्थे गुरु ग्रंथ साहिब जी का प्रकाश है, गुरुद्वारा साहिब है। मैनू उहदियां गल्लां सुन के बड़ा चंगा महसूस होया भी मना ਇਹ ਤਾਂ ਸੱਚੀ ਤੇਰੇ ਕਰਮਾਂ 'ਚ ਲਿਖੀ ਹੋਈ ਸੀ ਸੇਵਾ। ਕਹਿੰਦਾ ਅਸੀਂ ਫੈਸਲਾ ਲੈ ਲਿਆ, ਥੋੜ੍ਹੇ ਦਿਨਾਂ 'ਚ ਅਸੀਂ ਸਮਾਨ ਲੈ ਆਏ, ਅਸੀਂ ਇੱਕ ਕਮਰਾ ਪੂਰੀ ਤਰ੍ਹਾਂ ਸਾਫ਼ ਕਰ ਲਿਆ, ਇੱਥੇ ਆਪਾਂ ਹੁਣ ਮਹਾਰਾਜ ਬਿਰਾਜਮਾਨ ਕਰਾਂਗੇ। ਕਹਿੰਦਾ ਮੈਨੂੰ ਨਾਲ ਸੇਵਾਦਾਰ ਦੇ ਤੇ, ਮੈਂ ਸੇਵਾਦਾਰਾਂ ਨੂੰ ਨਾਲ ਲਾ ਕੇ ਸਾਰੇ ਕਮਰੇ ਸਾਫ਼ ਕਰਵਾ ਲਏ, ਪਰਦੇ ਲਾ ਲਏ, ਜਿੱਥੇ ਰੰਗ ਪੇਂਟ ਦੀ ਲੋੜ ਸੀ ਉੱਥੇ ਪੇਂਟ ਕਰਵਾ ਲਿਆ, ਅਸੀਂ ਬਿਲਕੁਲ ਸਾਰੀ ਤਿਆਰੀ ਕਰ ਲਈ, ਨਾਲ ਮੈਂ ਆਪ ਲੱਗਿਆ ਰਿਹਾ, ਮੈਂ ਇੱਕ ਹੱਥ ਦੇ ਨਾਲ ਹੀ ਉੱਥੇ ਕੰਮ ਕਰਦਾ ਰਿਹਾ। ਕਹਿੰਦਾ ਅਸੀਂ ਉੱਥੇ ਮਹਾਰਾਜ ਜੀ ਦਾ ਪ੍ਰਕਾਸ਼ ਕਰ ਲਿਆ, ਸੁਬਹਾ ਸ਼ਾਮ ਅਸੀਂ ਸੇਵਾ ਕਰਨੀ ਸ਼ੁਰੂ ਕਰਤੀ, ਸੇਵਾਦਾਰ ਵੀ ਆਉਣ ਲੱਗ ਗਏ, ਹੌਲੀ ਹੌਲੀ ਸੰਗਤ ਆਉਣ ਲੱਗ ਗਈ, ਹੌਲੀ ਹੌਲੀ ਸੰਗਤ ਵਧਣੀ ਵੀ ਸ਼ੁਰੂ ਹੋ ਗਈ। ਮੈਂ ਆਥਣੇ ਤੜਕੇ ਨਿਤਨੇਮ ਗੁਰਬਾਣੀ ਦੇ ਜਾਪ ਵਿੱਚ ਜੁੜਨ ਲੱਗ ਗਿਆ, ਮੇਰਾ ਮਨ ਸਿਮਰਨ ਵਿੱਚ ਜੁੜਨ ਲੱਗ ਗਿਆ। ਕਹਿੰਦਾ ਵੀ ਮੈਂ ਇੱਕ ਦਿਨ ਰਹਿਰਾਜ ਸਾਹਿਬ ਜੀ ਦਾ ਪਾਠ ਕਰ ਰਿਹਾ ਸੀ ਅਤੇ ਮੇਰੀ ਬਾਂਹ ਦੇ ਵਿੱਚ ਉਸੇ ਤਰ੍ਹਾਂ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ। ਜਦੋਂ ਦਰਦ ਹੋਣ ਲੱਗ ਗਿਆ ਮੈਂ ਮਨ ਹੀ ਮਨ ਅਰਦਾਸ ਕੀਤੀ, ਵਾਹਿਗੁਰੂ ਪਰਮਾਤਮਾ ਮੈਥੋਂ ਇਹ ਜੀ ਕੀ ਗਲਤੀ ਹੋ ਗਈ ਜਿਹੜੀ ਮੈਨੂੰ ਇੰਨੀ ਸਜ਼ਾ ਮਿਲ ਰਹੀ ਹੈ। ਕਹਿੰਦਾ ਵੀ ਮੈਂ ਰਹਿਰਾਜ ਸਾਹਿਬ ਜੀ ਦਾ ਪਾਠ ਕਰਕੇ ਖੜ੍ਹਾ ਹੋ ਗਿਆ, ਅਰਦਾਸ ਕੀਤੀ। ਜਦੋਂ ਅਰਦਾਸ ਕੀਤੀ ਤਾਂ ਮੈਨੂੰ ਬੜੀ ਜ਼ੋਰ ਦੀ ਅਵਾਸੀ ਆਈ, ਕਹਿੰਦਾ ਸਾਰੇ ਸਰੀਰ ਵਿੱਚ ਦਰਦ ਵੀ ਹੋਇਆ। ਫਿਰ ਕਹਿੰਦਾ ਮੈਨੂੰ ਉਬਾਸੀ ਆਈ, ਉਬਾਸੀ ਆਉਣ ਤੋਂ ਬਾਅਦ ਮੇਰੇ ਸਰੀਰ ਵਿੱਚ ਕਰੰਟ ਜਿਹਾ ਵੱਜਿਆ, ਕਰੰਟ ਵੱਜਣ ਤੋਂ ਬਾਅਦ ਐਂ ਲੱਗਾ ਵੀ ਮੇਰੀਆਂ ਸਾਰੀਆਂ ਨਾੜਾਂ ਹਿੱਲੀਆਂ ਹੋਣ। ਕਹਿੰਦਾ ਵੀ ਜਦੋਂ ਮੈਨੂੰ ਉਬਾਸੀ ਆਈ, ਸੁਸਤੀ ਪਈ ਤਾਂ ਕਹਿੰਦਾ ਮੈਂ ਅੰਗੜਾਈ ਲਿੱਤੀ, ਅੰਗੜਾਈ ਲੈਣ ਵਾਸਤੇ ਜਦੋਂ ਮੈਂ ਬਾਂਹ ਚੱਕੀ ਤਾਂ ਹੋਇਆ ਕਿ ਵੀ ਸੱਜੀ ਬਾਂਹ ਦੇ ਨਾਲ ਜਿਹੜੀ ਖੱਬੀ ਬਾਂਹ ਮੇਰੀ ਮਰ ਚੁੱਕੀ ਸੀ ਉਹ ਆਪੇ ਨਾਲ ਤਾਂ ਆ ਗਈ। ਪਹਿਲਾਂ ਤਾਂ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਪਰ ਮੈਂ ਬਾਅਦ ਵਿੱਚ ਮਹਿਸੂਸ ਕੀਤਾ ਵੀ ਇਹ ਬਾਂਹ ਤਾਂ ਖੜ੍ਹੀ ਸੀ ਮੇਰੇ ਨਾਲ, ਕੰਮ ਕਿਵੇਂ ਕਰ ਰਹੀ ਹੈ। ਕਹਿੰਦਾ ਵੀ ਮੈਨੂੰ ਇੱਕ ਆਵਾਸੀ ਹੋਰ ਆਈ, ਆਵਾਸੀ ਆਉਣ ਤੋਂ ਬਾਅਦ ਮੇਰੀਆਂ ਦੋਨੇ ਬਾਹਾਂ ਉੱਪਰ ਹੋ ਗਈਆਂ ਅਤੇ ਮੈਂ ਬੜਾ ਹੈਰਾਨ ਹੋਇਆ, ਵੇਖਿਆ ਵੀ ਇਹ ਤਾਂ ਜਿਹੜੀ ਬਾਂਹ ਉੱਠਦੀ ਨਹੀਂ ਸੀ ਮਰ ਚੁੱਕੀ ਸੀ ਮੇਰੇ ਨਾਲ ਖੜ੍ਹੀ ਹੋ ਗਈ। ਕਹਿੰਦਾ ਮੈਂ ਬਹੁਤ ਹੈਰਾਨ ਹੋਇਆ ਅਤੇ ਫਿਰ ਮੈਂ ਉੱਚੀ ਉੱਚੀ ਜਕਾਰੇ ਲਾਉਣੇ ਸ਼ੁਰੂ ਕਰਤੇ, ਉੱਚੀ ਉੱਚੀ ਜਕਾਰੇ ਲਾਏ ਮੈਂ ਅਤੇ ਮੇਰੀਆਂ ਦੋਨੇ ਬਾਹਾਂ ਮੈਂ ਹਿਲਾਈਆਂ ਜ਼ੋਰ ਜ਼ੋਰ ਦੀ ਅਤੇ ਮੇਰੀ ਬਾਂਹ ਬਿਲਕੁਲ ਠੀਕ ਹੋ ਗਈ ਪਹਿਲਾਂ ਦੀ ਤਰ੍ਹਾਂ। ਅਤੇ ਕਹਿੰਦਾ ਉੱਥੇ ਜਿਹੜੀ ਸੰਗਤ ਖੜ੍ਹੀ ਸੀ ਉਹ ਵੀ ਮੇਰੀਆਂ ਬਾਹਾਂ ਦੇਖ ਕੇ ਹੈਰਾਨ ਹੋ ਗਈ ਵੀ ਇਹਦੀ ਬਾਂਹ ਤਾਂ ਕੰਮ ਨਹੀਂ ਸੀ ਕਰਦੀ। ਇੰਨੇ ਨੂੰ ਕਹਿੰਦਾ ਮੇਰਾ ਦੋਸਤ ਆ ਗਿਆ, ਹੁਣੇ ਦੇਖਿਆ ਜਦੋਂ ਮੇਰੀਆਂ ਦੋਨੇ ਬਾਹਾਂ ਉਸੇ ਤਰ੍ਹਾਂ ਕੰਮ ਕਰ ਰਹੀਆਂ ਸੀ ਉਹ ਵੀ ਬਹੁਤ ਖੁਸ਼ ਹੋਇਆ, ਕਹਿੰਦਾ ਹਾਂ ਮਹਾਰਾਜ ਜੀ ਨੇ ਅਧੂਰਾ ਕੰਮ ਪੂਰਾ ਕਰਤਾ। ਇਹ ਜਿਹੜੀ ਗੱਲ ਸੀ ਸਾਰੀ ਕੰਪਨੀ ਦੇ ਵਿੱਚ ਫੈਲ ਗਈ ਵੀ ਸਰਦਾਰ ਜੀ ਦੀ ਬਾਂਹ ਚਮਚਕਾਰ ਨਾਲ ਠੀਕ ਹੋ ਗਈ। ਕਹਿੰਦਾ ਇੰਨੇ ਨੂੰ ਉਹ ਅਧਿਕਾਰੀ ਆ ਗਿਆ ਜਿਹਦੇ ਨਾਲ ਮੈਂ ਹਿਸਾਬ ਕਿਤਾਬ ਕਰਨਾ ਸੀ, ਉਹਨੇ ਆ ਕੇ ਜਦੋਂ ਮੇਰੀ ਬਾਂਹ ਵੇਖੀ ਉਹ ਕਹਿੰਦਾ ਹੁਣ ਤਾਂ ਸਰਦਾਰ ਜੀ ਤੁਸੀਂ ਠੀਕ ਹੋ, ਹੁਣ ਤੁਸੀਂ ਨੌਕਰੀ ਨਾ ਛੱਡੋ, ਹੁਣ ਤੁਸੀਂ ਹਿਸਾਬ ਕਿਤਾਬ ਨਾ ਦੇ ਕੇ ਦੁਬਾਰੇ ਤੁਸੀਂ ਨੌਕਰੀ 'ਤੇ ਆ ਸਕਦੇ ਹੋ, ਦੁਬਾਰੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਉਹ ਕਹਿੰਦਾ ਮੈਂ ਉਹਨੂੰ ਜਵਾਬ ਦਿੱਤਾ ਵੀ ਮੈਂ ਹੁਣ ਨੌਕਰੀ ਨਹੀਂ ਕਰਨੀ। ਇਹ ਗੱਲ ਸੁਣ ਕੇ ਗੁੱਸੇ ਤਾਂ ਬਹੁਤ ਹੋਇਆ ਪਰ ਉਹ ਇਹ ਗੱਲ ਮੰਨ ਗਿਆ ਵੀ ਸਿੱਖਾਂ ਦੀ ਅਰਦਾਸ ਵਿੱਚ ਬਹੁਤ ਤਾਕਤ ਹੁੰਦੀ ਹੈ। ਫਿਰ ਕਹਿੰਦਾ ਮੈਂ ਭਾਰਤ ਵਾਪਸ ਆ ਗਿਆ, ਮੈਂ ਆਪਦੇ ਪਰਿਵਾਰ ਨੂੰ ਮਿਲਿਆ, ਪਰਿਵਾਰ ਮੈਨੂੰ ਤੰਦਰੁਸਤ ਦੇਖ ਕੇ ਬਹੁਤ ਖੁਸ਼ ਹੋਇਆ। ਫਿਰ ਮੈਂ ਉਹਨਾਂ ਡਾਕਟਰਾਂ ਕੋਲ ਗਿਆ ਜਿਨ੍ਹਾਂ ਡਾਕਟਰਾਂ ਨੇ ਮੈਨੂੰ ਜਵਾਬ ਦਿੱਤਾ ਸੀ। ਕਹਿੰਦਾ ਜਦੋਂ ਮੈਂ ਡਾਕਟਰਾਂ ਨੂੰ ਦਿਖਾਈ ਡਾਕਟਰ ਹੈਰਾਨ ਹੋ ਗਏ ਪਰ ਉਹ ਮੰਨੇ ਨਹੀਂ। ਉਹ ਕਹਿੰਦੇ ਤੂੰ ਬਾਹਰੋਂ ਜਿੱਥੇ ਤੂੰ ਕੰਪਨੀ 'ਚ ਕੰਮ ਕਰਦਾ ਸੀ ਉੱਥੋਂ ਬਾਹਰਲੇ ਦੇਸ਼ੋਂ ਤੂੰ ਇਲਾਜ ਕਰਵਾ ਕੇ ਲਿਆਇਆ, ਕਹਿੰਦੇ ਇੰਨਾ ਜ਼ਹਿਰ ਫੈਲਿਆ ਸੀ ਤੇਰੀ ਬਾਂਹ ਠੀਕ ਕਿਵੇਂ ਹੋਊਗੀ, ਇਹ ਅਸੰਭਵ ਹੈ, ਇਹ ਤਾਂ ਪਰ ਮੈਂ ਹੀ ਜਾਣਦਾ ਸੀ। ਉਹ ਕਹਿੰਦਾ ਜਾਂ ਮੇਰਾ ਵਾਹਿਗੁਰੂ ਜਾਣਦਾ ਹੈ ਜਿਹਨੇ ਮੇਰਾ ਇਲਾਜ ਕੀਤਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੂਰੀ ਵੀਡੀਓ ਦੇਖਣ ਲਈ ਆਪ ਜੀ ਦਾ ਧੰਨਵਾਦ, ਕਮੈਂਟ ਵਿੱਚ ਜਾ ਕੇ ਵਾਹਿਗੁਰੂ ਲਿਖਣਾ ਨਾ ਭੁੱਲਣਾ, ਨਿਮਾਣੀ ਜੀ ਕੋਸ਼ਿਸ਼ ਪ੍ਰਵਾਨ ਕਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।